जीएसकी टीवी दा तारमक पुराला असी तुहानू दर्शन करवा रहे हाँ ज्ञानी गुरनाम सिंह बराड़ दी छेवीं सालाना वर्षी समागम दी। उन्हां दी याद विच बहुत ही धूमधाम नाल हर साल यह समागम किया जाता है। यह समागम कोरोना महामारी के कारण इस साल बहुत ही सीमित मनाया जा रहा है, इसलिए असी जीएसके टीवी चैनल द्वारा इस समागम नूं आप संगतां दे घर बैठा ही देखने लई रिकॉर्डिंग करके भेज रहे हैं। आओ तुहानूं दर्शन करवाउंदे हाँ हो रहे इस महान बरसी समागम दे। ये महान बरसी समागम इतिहासक नगर तख्तोपुरा साहिब विखे हो रहे हैं, जिस पावन पवित्र स्थान के तुसी दर्शन परस रहे हो। ये तीन पातशाहियों की चरण छू प्राप्त धरती है। पहले पातशाह श्री गुरु नानक देव साहिब महाराज जी इस पावन पवित्र धरती में चरण मुबारक पा के बड़े भागां वाली बनाया। फिर मीरी ते पीरी वाले साहब श्री गुरु हरगोबिंद साहब ने भी इस धरती में आन नवाजिया। इस तरह आनंदपुर साहब का किला छड्डण तो बाद साहिब कमाल सरबंस सदानी सतगुरु जी आके पुजे और सतगुरु जी ने इस पावन पवित्र धरती नूं बड़े भागां वाली बनाया। यह पवित्र स्थान तीन पातशाहियों की चरण छू प्राप्त होने करके बड़ा वड्डा माण हासिल है इस स्थान नूं। और इस पावन पवित्र स्थान ते एक होर भी अहम विशेष स्थान है, गुरु नानक साहब पृथ्वी योगी नूं ब्याह के तख्तोपुरा साहब ही लियाए सन। और इत्थे एक बड़ी पवित्र कुटिया है जो संत बाबा हरिदास जी नूं समर्पित है। इत्थे माघ दे महीने बहुत ही भारी जोड़ मेला लगता है, दूर दराडे तों संगतां आ के इस पावन पवित्र स्थान दे दर्शन कर दिया हम। सो इस इतिहासक नगर विच ही महापुरख संत दरबारा सिंह जी लोपोवाले उन्होंने इस पवित्र गुरधामां की सेवा करवाई और उन्हां दा भी एक बहुत महान दरबार सर आश्रम इस पावन पवित्र नगर विच है, जिथे हर समय गुरु का क्षेत्र चलता है और बेअंत संगतां छक के जांदियां हन। इस पवित्र दरबार साहब संत आश्रम विखे ही ज्ञानी गुरु नाम सिंह बराड़ जी की बरसी मनाई जाती है। सो असी तुहानू लेके चलते हाँ संत आश्रम तख्तोपुरा साहब विखे। मेरे साहेबा मेरे साहेबा कौन जाने कौन तेरे मेरे सारे
मेरे मेरे साहेबा मेरे साहेबा महाराज भोग पाए गए ग्रंथी संघा तो पाठ करने तो कई तरह दुला हो सकता अखर वाधा घटा हो सकता माफ करने अगे वास्ते सद छपट बाणी पढ़ने की सेवा करने की मत वध बख्शन सच्चा पातशाह जी भोग के समय में मुख रखने समूह संगत बनियों आपू रेशमें बिछा के बेअंत माया भेटा की आप अंगीकार करना सिखिया ने मालो माल करने सच्चा पातशाह गुरु के चलते क्षेत्रों में चौंकड़ा उदेश जा के आपके हजूरिया में अनेक प्रकार भोजन बहुत पीए बहुत भोजन छाए करें पातशाह सोच बेखरा लाओ हो रहा जी को भोग लगे खीर का भंडारा तैयार करके आपके हजूरिया में आप जी को भोग लगे शीर प्रशासन की बत्ते कला की बत्ते भंडारा बत्ते जो सके सतनाम वाहेगुरु नानक देव पवित्र हुक्म बख्श के संगत न्याल कर सही प्यारे मिलो जिन्हें मिलिया तेरा नाम चेता वे गुरु नानक नाम
ਵਾਹਿਗੁਰੂ ਜੀ ਕਾ ਖਾਲਸਾ। ਅਗਲੀ ਕੋਟਾਰਾ ਸ਼ਾਂਤ ਸੰਗ ਜਸ ਗਾਇਆ ਇਹ ਪੂਰਨ ਹਰ ਤਨ ਪਾਇਆ ਕੋ ਨਾਨਕਾ ਪਮਟਾਇਆ ਸਾਫਾ ਬ੍ਰਹਮ ਨਗਰੀ ਆਇਆ ਕੋ ਨਾਨਕਾ ਪਮਟਾਇਆ ਸਾਫਾ ਬ੍ਰਹਮ ਨਗਰੀ ਆਇਆ ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ ਬਾਈ ਜੀ ਅਵਤਾਰ ਸਿੰਘ ਜੀ ਤਾਰਾ ਜੋ ਇੱਥੋਂ ਦੇ ਜਥੇਦਾਰ ਨੇ ਉਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼। ਬੋਲੇ ਸੋ ਨਿਹਾਲ। ਸੋ ਬੇਨਤੀ ਹੈ ਸਿੰਬਲਾ ਸਾਹਿਬ ਬਰਨਾਲੇ ਵਾਲੇ ਉਹ ਵੀ ਗਿਆਨੀ ਜੀ ਦੀ ਪਵਿੱਤਰ ਯਾਦ 'ਚ ਆਏ ਨੇ ਅਤੇ ਬਹੁਤ ਪਿਆਰ ਕਰਦੇ ਸੀ ਸਾਰੇ ਗਿਆਨੀ ਜੀ ਨੂੰ ਅਤੇ ਉਹਨਾਂ ਦਾ ਵੀ ਸਨਮਾਨ ਕੁਸ਼ਲ ਸਭਾ ਵੱਲੋਂ। ਬੋਲੇ ਸੋ ਨਿਹਾਲ। ਸੋ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੇ ਪ੍ਰਸ਼ਾਦਾ ਪਾਣੀ ਛੱਕ ਕੇ ਜਾਣ ਦੀ ਕਿਰਪਾ ਕਰਨੀ ਜੀ। ਮਹਾਂਪੁਰਖਾਂ ਦੇ ਸੰਸਥਾਨ ਦੇ ਸਮੁੱਚੀਆਂ ਸੰਗਤਾਂ ਦਾ ਸਮੁੱਚੇ ਸੇਵਾਦਾਰਾਂ ਦਾ ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਇਸ ਮਹਾਨ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਅਸੀਂ ਕਮਿਸ਼ਨ ਸਭਾ ਵੱਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵੀਰ ਸਿੰਘ ਤਖਤੂਪਰਾ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਕਵੀਸ਼ਰੀ ਅਤੇ ਕਲਾ ਮੰਚ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਿਲੱਖਣ ਗੱਲ, ਕਵੀਸ਼ਰੀ ਦੇ ਬਾਬਾ ਬੋਹੜ ਗਿਆਨੀ ਗੁਰੂ ਨਾਨਕ ਸਿੰਘ ਜੀ ਬਰਾੜ ਸਾਹਿਬ, ਜਿਨ੍ਹਾਂ ਦੀ ਹਰ ਸਾਲ ਹੀ ਬੜੀ ਸ਼ਰਧਾ ਅਤੇ ਔਰ ਧੂਮਧਾਮ ਨਾਲ ਬਰਸੀ ਮਨਾਈ ਜਾਂਦੀ ਹੈ ਨਗਰ ਪਿੰਡ ਤਖਤੂਪਰਾ ਸਾਹਿਬ। ਔਰ ਜਾਣਾਂਗੇ ਵੀ ਜਿਹੜੀ ਅੱਜ ਦੀ ਬਰਸੀ ਦਾ ਸਮਾਗਮ ਹੈ ਉਹ ਕਿਸ ਤਰ੍ਹਾਂ ਉਹਨਾਂ ਦੇ ਪਿਆਰ ਵਾਲਿਆਂ ਨੇ, ਉਹਨਾਂ ਦੇ ਚੇਲੇ ਵਾਲਕਿਆਂ ਨੇ ਮਨਾਇਆ, ਉਹ ਸਾਰੀ ਗੱਲਬਾਤ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਜ਼ਰ ਹਾਂ ਪਿੰਡ ਤਖਤੂਪਰਾ ਸਾਹਿਬ ਵਿਖੇ ਔਰ ਗਿਆਨੀ ਗੁਰੂ ਨਾਨਕ ਸਿੰਘ ਜੀ ਦੇ ਅਜੀਜ਼ ਮਿੱਤਰ ਵਾਹਿਗੁਰੂ ਪਾਲ ਸਿੰਘ ਜੀ ਬੁਰਕਲਾਲਾ, ਜਿਨ੍ਹਾਂ ਨੂੰ ਆਪਣਾ ਵੱਡਾ ਭਾਈ ਕਹਿ ਕੇ ਸਤਿਕਾਰ ਦੇ ਹੁੰਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਫਤਿਹ ਅੱਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਅੱਜ ਬਰਸੀ ਦਾ ਸਮਾਗਮ ਕਰ ਰਹੇ ਹੋ, ਇਹ ਬੜੇ ਛੋਟੇ ਪੱਧਰ ਤੇ ਕਰ ਰਹੇ ਹੋ, ਆਏ ਸਾਲ ਬੜੀ ਧੂਮਧਾਮ ਨਾਲ ਤੁਸੀਂ ਬਰਸੀ ਮਨਾਉਂਦੇ ਹੋ, ਇਹਦਾ ਕੀ ਕਾਰਨ ਹੈ? ਇਹਦਾ ਇਹ ਕਾਰਨ ਹੈ ਜੀ, ਜੋ ਮਹਾਮਾਰੀ ਕਰੋਨਾ ਚੱਲ ਰਹੀ ਹੈ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਆਪਾਂ ਇਕੱਠ ਜ਼ਿਆਦਾ ਨਹੀਂ ਕਰ ਸਕਦੇ। ਅਸੀਂ ਸੋਚਿਆ ਵੀ ਬਰਾੜ ਸਾਹਿਬ ਦੀ ਯਾਦ ਵੀ ਮਨਾਈ ਜਾਵੇ ਅਤੇ ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਵੀ ਕਰ ਸਕੀਏ। ਅੱਜ ਇੱਥੇ ਸਮਾਗਮ ਤੁਸੀਂ ਉਹ ਕੀ ਕਰ ਰਹੇ ਹੋ? ਉਹ ਇਸ ਤਰ੍ਹਾਂ ਸਮਾਗਮ ਜੀ, ਸਹਿਜ ਪਾਠ ਪ੍ਰਕਾਸ਼ ਕਰਾਏ ਸੀਗੇ, ਉਹਨਾਂ ਦੇ ਅੱਜ ਭੋਗ ਪਾਏ ਜਾਣਗੇ। ਭੋਗ ਤੋਂ ਉਪਰੰਤ
ਸੰਗਤਾਂ ਵਾਸਤੇ ਛੋਟਾ ਜਿਹਾ ਪ੍ਰੋਗਰਾਮ ਲੰਗਰ ਤਿਆਰ ਕੀਤੇ ਨੇ, ਲੰਗਰ ਛਕਾਏ ਜਾ। ਅੱਗੇ ਤੁਸੀਂ ਇੱਥੇ ਮਹਾਨ ਬਰਸ਼ੇ ਦੇ ਕਮਿਸ਼ਨਰ ਲੱਗਦੇ ਹੁੰਦੇ ਸੀ, ਦੀਵਾਨ ਲੱਗਦੇ ਹੁੰਦੇ ਸੀ, ਉਹ ਦੀਵਾਨ ਵਗੈਰਾ ਨਹੀਂ ਲਾਉਂਦੇ ਫਲੈਟ ਤੁਸੀਂ? ਐਤਕੀ ਦੀਵਾਨ ਵਗੈਰਾ ਕਮਿਸ਼ਰੀ ਦੇ ਜੋ ਪ੍ਰੋਗਰਾਮ ਨੇ ਉਹ ਬੰਦ ਨੇ। ਅਸੀਂ ਸਾਰੇ ਹੀ ਸਮੁੱਚੇ ਕਮਿਸ਼ਨਰਾਂ ਨੂੰ, ਜੋ ਵੀ ਉਹਨਾਂ ਦੇ ਪਿਆਰ ਵਾਲੇ ਨੇ, ਉਹਨਾਂ ਦੇ ਚੇਲੇ ਨੇ, ਬਲਕਿ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਸੋਸ਼ਲ ਮੀਡੀਆ ਰਾਹੀਂ, ਕੋਈ ਫੇਸਬੁੱਕ ਰਾਹੀਂ, ਵਟਸਐਪ ਰਾਹੀਂ ਆਪੋ ਆਪਣੀਆਂ ਕਵਿਤਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕਦੇ ਆ। ਅੱਛਾ ਜੀ, ਫਿਰ ਜਿਹੜਾ ਤੁਸੀਂ ਇਹ ਬਰਸੀ ਸਮਾਗਮ ਕਰ ਰਹੇ ਹੋ, ਆ ਨੇੜੇ ਨੇੜੇ ਵਾਲੇ ਜਿਹੜੇ ਕੋਈ ਚੇਲੇ ਬਾਲਕੇ ਨੇ ਜਾਂ ਪਿਆਰ ਵਾਲੀ ਸੰਗਤ ਆ, ਉਹਨਾਂ ਦੀ ਰਲ ਮਿਲ ਕੇ ਕਰ ਰਹੇ ਹੋ? ਨਹੀਂ, ਅਸੀਂ ਸਮੁੱਚੇ ਜੱਥਿਆਂ ਨੂੰ ਬੇਨਤੀ ਕੀਤੀ ਆ ਵੀ ਜੱਥਿਆਂ ਦੇ ਤਕਰੀਬਨ ਇੱਕ ਇੱਕ ਮੈਂਬਰ, ਚਾਹੇ ਕੋਈ ਦੂਰ ਆ ਚਾਹੇ ਕੋਈ ਨੇੜੇ ਆ, ਉਹਨਾਂ ਦੇ ਵਿੱਚੋਂ ਤਕਰੀਬਨ ਇੱਕ ਇੱਕ ਮੈਂਬਰ ਹਾਜ਼ਰੀ ਲਗਵਾਉਣਗੇ ਤਾਂ ਕਿ ਇਕੱਠ ਨਾ ਹੋ ਸਕੇ। ਕਿਹੜੇ ਕਿਹੜੇ ਜੱਥੇ ਨੇ ਜਾਂ ਕਿਹੜੀ ਮਹਾਨ ਸੰਗਤ ਹੈ ਜਿਹੜੀ ਤੁਹਾਨੂੰ ਸਹਿਯੋਗ ਦੇ ਰਹੀ ਹੈ? ਜਿੰਨੇ ਵੀ ਬਰਾੜ ਸਾਹਿਬ ਦੇ ਚੇਲੇ ਨੇ ਉਹਦਾ ਸਮੁੱਚੇ ਸਾਰੇ ਹੀ ਜੱਥੇ ਸਾਨੂੰ ਸਹਿਯੋਗ ਦਿੰਦੇ ਆ ਬਹੁਤ ਜ਼ਿਆਦਾ। ਅਤੇ ਬਾਕੀ ਜਿਵੇਂ ਅਮਰੀਕਾ ਦੇ ਵਿੱਚੋਂ ਮਾਲਾ ਸਿੰਘ ਜੀ ਕੁੱਸਾ, ਰਾਜ ਸਿੰਘ ਜੀ ਬਰਾੜ ਕਨੇਡਾ, ਜਗਤਾਰ ਸਿੰਘ ਜੀ ਰਾਮਾ ਅਤੇ ਰਿਸ਼ੀ ਭੁਪਿੰਦਰਪਾਲ ਜੀ ਜਿਹੜੇ ਉਹਨਾਂ ਦੇ ਚੇਲੇ ਨੇ। ਅਤੇ ਬਾਕੀ ਸਾਨੂੰ ਸਹਿਯੋਗ ਸੰਗਤ ਵੱਲੋਂ ਵੀ ਬਹੁਤ ਜ਼ਿਆਦਾ ਮਿਲਦਾ। ਅਤੇ ਤੀਸਰੇ ਨੰਬਰ 'ਤੇ ਸਾਨੂੰ ਸੰਪਰਦਾਏ ਸ਼੍ਰੀ ਮਾਨ ਸਵਾਮੀ ਸੰਤ ਜਗਜੀਤ ਸਿੰਘ ਜੀ ਲੋਪੋ, ਉਹਨਾਂ ਵੱਲੋਂ ਬਹੁਤ ਸਹਿਯੋਗ ਮਿਲਦਾ। ਅਤੇ ਬਾਬਾ ਧੰਨਾ ਸਿੰਘ ਜੀ ਬਰੂੰਦੀ ਵਾਲੇ ਮਲੋ ਸ਼ਹੀਦ ਤੋਂ, ਬਾਬਾ ਕੁਲਦੀਪ ਸਿੰਘ ਜੀ ਜਿਨ੍ਹਾਂ ਦੀ ਜਗ੍ਹਾ 'ਤੇ ਅੱਜ ਬਾਬਾ ਅਜੀਤ ਸਿੰਘ ਜੀ ਸੇਵਾ ਕਰ ਰਹੇ ਨੇ, ਉਹਨਾਂ ਵੱਲੋਂ ਬਹੁਤ ਸਹਿਯੋਗ ਮਿਲਦਾ। ਗੁਰੂ ਨਾਨਕ ਸਿੰਘ ਬਰਾੜ ਸਾਹਿਬ ਦਾ ਪਰਿਵਾਰ ਹੈ, ਰਿਸ਼ਤੇਦਾਰ ਨੇ ਉਹਨਾਂ ਦੇ, ਉਹਨਾਂ ਵੱਲੋਂ ਵੀ ਤੁਹਾਨੂੰ ਸਹਿਯੋਗ ਮਿਲਦਾ? ਹਾਂਜੀ, ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਦਾ, ਕਿਉਂਕਿ ਜਦੋਂ ਵੀ ਅਸੀਂ ਬਰਸੀ ਸਮਾਗਮ ਮਨਾਉਂਦੇ ਹਾਂ ਬਾਸੀ ਅਰਖਨਗਰ ਤੋਂ ਬੱਸਾਂ ਦੇ ਵਿੱਚ ਸੰਗਤ ਇੱਥੇ ਆਉਂਦੀ ਹੈ, ਪਹੁੰਚਦੇ ਨੇ, ਪੂਰਾ ਸਹਿਯੋਗ ਦਿੰਦੇ ਨੇ। ਐਤਕੀ ਵਾਰ ਲੋਕਡਾਊਨ ਹੋਣ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਸੰਗਤ ਲੈ ਕੇ ਨਾ ਪਹੁੰਚਿਓ ਤਾਂ ਅਸੀਂ, ਕਿਉਂਕਿ ਇਹ ਪ੍ਰੋਗਰਾਮ ਹੈ ਜਿਹੜਾ ਸੀਮਿਤ ਪ੍ਰੋਗਰਾਮ ਹੈ। ਬਰਾੜ ਸਾਹਿਬ ਦੇ ਤੁਸੀਂ ਬਹੁਤ ਜ਼ਿਆਦਾ ਨੇੜੇ ਸੀ, ਇੱਕ ਮਹਾਨ ਕਮਿਸ਼ਨਰ ਸੀ, ਤੁਸੀਂ ਉਹਨੂੰ ਆਪਣੇ ਜ਼ਰੀਏ ਕੀ ਮੰਨਦੇ ਹੋ? ਅਸੀਂ ਤਾਂ ਉਹਨਾਂ ਨੂੰ ਇੱਕ ਸੰਤ ਮੰਨਦੇ ਸੀ ਜੀ, ਕਿਉਂਕਿ ਸੰਤ ਮਤ ਸੀ ਉਹਨਾਂ ਦੀ, ਉਹ ਮਹਾਨ ਕਵੀਸ਼ਰੀ ਦੇ ਨਾਲ ਸੰਤ ਸੀ। ਜਦੋਂ ਉਹਨਾਂ ਦੀ 50 ਕੁ ਸਾਲ ਦੀ ਉਮਰ ਹੋ ਗਈ ਅਤੇ ਉਸ ਤੋਂ ਬਾਅਦ ਜੋ ਵੀ ਕਵੀਸ਼ਰੀ ਦੇ ਵਿੱਚ ਪੈਸਾ ਬਣਦਾ ਉਹ ਗਰੀਬਾਂ ਦੇ ਪੁੰਨ ਦਾਨ ਦੀ ਜਗ੍ਹਾ ਲਾਉਂਦੇ ਸੀਗੇ। ਉਹਨਾਂ ਨੇ ਜੋ ਵੀ ਪੈਸਾ ਬਣਦਾ ਸੀ ਘਰੇ ਨਹੀਂ ਸੀ ਖਰਚਦੇ, ਜਿਹੜਾ ਘਰ ਤੋਂ ਮਤਲਬ ਲੈਂਦੇ ਸੀਗੇ ਕਿਰਾਇਆ ਉਹ ਘਰੋਂ ਲੈਂਦੇ ਸੀ, ਅਤੇ ਜਿੰਨਾ ਵੀ ਕਵੀਸ਼ਰੀ ਦੇ ਵਿੱਚ ਪੈਸਾ ਬਣਦਾ ਬੱਲੂ ਨੂੰ, ਰਾਜ ਨੂੰ, ਉਹਨਾਂ ਦੇ ਪੈਸੇ ਹਿੱਸੇ ਦੇ ਕੇ ਆਪਦੀ ਜੋ ਮਾਇਆ ਹਿੱਸੇ ਆਉਂਦੀ ਸੀ ਉਹ ਗਰੀਬਾਂ ਲਈ ਰੱਖਦੇ ਸੀ। ਜਦੋਂ ਗਿਆਨੀ ਗੁਰੂ ਨਾਨਕ ਸਿੰਘ ਜੀ ਬਰਾੜ ਸਾਹਿਬ ਨੇ ਪੈਸੇ ਲੈਣੇ ਨਹੀਂ ਸੀ, ਫਿਰ ਆਪਣੇ ਸਾਥੀਆਂ ਨੂੰ ਦੇ ਦਿਆ ਕਰਦੇ? ਨਹੀਂ, ਇਸ ਤਰ੍ਹਾਂ ਨਹੀਂ ਗੱਲ, ਉਹ ਆਪਦੇ ਜੋ ਵੀ ਹਿੱਸੇ ਦੇ ਮਾਇਆ ਆਉਂਦੀ ਸੀ ਉਹ ਪੂਰੀ ਲੈਂਦੇ ਸੀ, ਪਰ ਦਿੰਦੇ ਕਿੱਥੇ ਸੀ? ਜਿੱਥੇ ਕੋਈ ਜ਼ਰੂਰਤ ਬਣਦਾ, ਲੋੜ ਅਨੁਸਾਰ ਗਰੀਬਾਂ ਦੇ ਵਿੱਚ ਉਹ ਵਰਤਾਉਂਦੇ ਸੀ। ਇਸ ਤਰ੍ਹਾਂ ਨਹੀਂ ਸੀ, ਕਿਉਂਕਿ ਰਾਜ ਬਰਾੜ ਉਹ ਆਪਦੀ ਜਗ੍ਹਾ ਪੂਰੀ ਫੈਮਿਲੀ ਸੈੱਟ ਆ, ਕੈਨੇਡਾ ਅਮਰੀਕਾ ਦੇ ਵਿੱਚ ਉਹਨਾਂ ਦੇ ਬੱਚੇ ਨੇ, ਅਤੇ ਦੂਸਰੇ ਸ਼ਾਮਦਾਸ ਜੀ ਉਹ ਵੀ ਪੂਰੀ ਸੈੱਟ ਫੈਮਿਲੀ ਆ। ਇਸ ਤਰ੍ਹਾਂ ਨਹੀਂ ਸੀ ਵੀ ਉਹ ਆਪਦੇ ਸਾਥੀਆਂ ਨੂੰ ਦਿੰਦੇ ਸੀ, ਉਹ ਜਿੱਥੇ ਲੋੜ ਹੁੰਦੀ ਸੀ ਲੋੜ ਅਨੁਸਾਰ ਗਰੀਬਾਂ ਨੂੰ ਦਿੰਦੇ ਸੀ ਪੈਸੇ। ਜੇ ਕਿਸੇ ਦੇ ਗਰੀਬ ਪਰਿਵਾਰ ਦੀ ਬੇਟੀ ਦਾ ਵਿਆਹ ਜਾਂ ਕਿਸੇ ਗਰੀਬ ਪਰਿਵਾਰ ਦੇ ਘਰ ਬੱਚਾ ਹੋਣ ਵਾਲਾ, ਮਤਲਬ ਵਸਤਰਾਂ ਦੀ ਲੋੜ ਆ, ਤਾਂ ਉਹ ਗੱਡੀ ਭਰ ਕੇ ਕੱਪੜੇ ਲੈ ਕੇ ਆਉਂਦੇ ਸੀ ਲੁਧਿਆਣੇ ਤੋਂ, ਅਤੇ ਗਰੀਬ ਪਰਿਵਾਰਾਂ ਦੇ ਵਿੱਚ ਵਸਤਰ ਬਣ ਦਿੰਦੇ ਸੀ। ਤੁਸੀਂ ਇਹੀ ਗੱਲ ਕਹਿਣੇ ਵੀ ਜਿਹੜਾ ਆਪਣਾ ਪੈਸਾ ਸੀ ਉਹ ਕੋਲ ਰੱਖਦੇ ਗਰੀਬਾਂ 'ਚ ਬਣਦਾ ਸੀ, ਇੱਕ ਮਹਾਨ ਸੰਤ ਸੀ ਕਮਿਸ਼ਨਰ ਕਹਿ ਦੀ ਆਪਾਂ ਵੀ ਜਿਹੜਾ ਆਪਣਾ ਪੈਸਾ ਗਰੀਬਾਂ 'ਚ ਬਣ ਦਿੰਦੇ ਸੀ। ਗੁਰੂ ਸਾਹਿਬ ਵੀ ਕਹਿੰਦੇ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਬਾਕੀ ਉਹਨਾਂ ਨੂੰ ਪ੍ਰਣਾਮ ਹੈ ਵੀ ਇੱਕ ਮਹਾਨ ਸੰਤ ਸੀ। ਹਾਂਜੀ, ਅਸੀਂ ਵੀ ਇਸ ਕਰਕੇ ਉਹਨਾਂ ਨਾਲ ਜੁੜੇ ਸੀ ਕਿਉਂਕਿ ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗੁਣ ਸੀ। ਜਿਸ ਤਰ੍ਹਾਂ ਸਮੁੰਦਰ ਦੀ ਡੂੰਘਾਈ ਨੂੰ ਕੋਈ ਨਾਪ ਨਹੀਂ ਸਕਦਾ, ਉਸੇ ਤਰ੍ਹਾਂ ਬਰਾੜ ਸਾਹਿਬ ਦੇ ਦਿਲ ਦਰਿਆ ਨੂੰ ਕੋਈ ਮਾਪ ਨਹੀਂ ਸਕਦਾ। ਬਹੁਤ ਹੀ ਮਹਾਨ ਲਿਖਾਰੀ, ਮਹਾਨ ਕਵੀਸ਼ਰ, ਮਹਾਨ ਸੰਤ, ਜੋ ਵੀ ਉਹਨਾਂ ਨੂੰ ਕਹਿ ਲਈਏ, ਸਾਰੇ ਗੁਣ ਭਰਪੂਰ ਸੀ ਉਹ। ਅੱਛਾ ਬਾਈ ਜੀ, ਪਰਮਜੀਤ ਸਿੰਘ ਜੀ, ਮੈਂ ਤੁਹਾਡੇ ਨਾਲ ਵੀ ਗੱਲਬਾਤ ਕਰੂੰਗਾ ਔਰ ਮੈਂ ਜਾਣੂੰਗਾ ਵੀ ਜਿਹੜਾ ਬਰਾੜ ਸਾਹਿਬ ਹੈ, ਅਨੇਕਾਂ ਹੀ ਜੋੜੀਆਂ ਕਵੀਸ਼ਰ ਜੋੜੀਆਂ ਉਹਨਾਂ ਨਾਲ ਗਾ ਕੇ ਆਪਣਾ ਜੀਵਨ ਸਫਲਾ ਕਰ ਗਈਆਂ, ਵੀ ਤੁਹਾਡੀ ਨਜ਼ਰ 'ਚ ਕਿਹੜੇ ਕਿਹੜੇ ਮਹਾਨ ਕਵੀਸ਼ਰ ਸੀ ਜਿਹੜੇ ਉਹਨਾਂ ਨਾਲ ਗਾ ਕੇ ਆਹ ਦੁਨੀਆ 'ਤੇ ਰੋਸ਼ਨ ਹੋ ਗਏ? ਲਖਬੀਰ ਸਿੰਘ ਜੀ, ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਅਸੀਂ ਜਦੋਂ ਮਤਲਬ ਕਿ ਆਪਦੇ ਆਪ ਸੁਰਤ ਦੇ ਵਿੱਚ ਆਏ ਕਵੀਸ਼ਰੀ ਦਾ ਸਾਨੂੰ ਪਤਾ ਲੱਗਣ ਲੱਗਿਆ, ਤਾਂ ਉਸ ਸਮੇਂ ਇਹਨਾਂ ਦੇ ਨਾਲ ਬਾਬੂ ਰਾਮ ਜੀ ਖਾਨਪੁਰ ਅਤੇ ਭਾਈ ਜੀਤ ਸਿੰਘ ਜੀ ਕਕਰਾਲਾ ਗਾਉਂਦੇ ਸੀ। ਉਹ ਬਹੁਤ ਇੱਕ ਸੁਪਰਹਿੱਟ ਜੋੜੀ ਸੀ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਬਲਦੇਵ ਸਿੰਘ ਜੀ ਬੱਲੂ ਵਾਸੀ ਅਰਖ ਅਤੇ ਪੰਡਿਤ ਸ਼ਾਮ ਲਾਲ ਜੀ ਖਨਾਲ ਉਹਨਾਂ ਨੂੰ ਗਾਉਂਦੇ ਦੇਖਿਆ। ਉਸ ਤੋਂ ਬਾਅਦ ਸ਼ਾਮ ਅਤੇ ਰਾਜ ਨੇ ਵੀ ਬਹੁਤ ਸੁਪਰਹਿੱਟ ਜੋੜੀ ਦੇ ਨਾਲ ਵਿੱਚ ਉਹਨਾਂ ਦੇ ਨਾਲ ਗਾਇਆ। ਇਸ ਤਰ੍ਹਾਂ ਜਿਹੜੀਆਂ ਵੀ ਜੋੜੀਆਂ ਉਹਨਾਂ ਦੇ ਨਾਲ ਗਾ ਕੇ ਗਈਆਂ ਅਤੇ ਪਰ ਉਹਨਾਂ ਦੇ ਵਿੱਚ ਹੀ ਉਹਨਾਂ ਦੀ ਕੋਈ ਚੀਜ਼ ਸੀ, ਜਦੋਂ ਵੀ ਕਮਿਸ਼ਨ ਗਾਉਣ ਵਾਸਤੇ ਉਹਨਾਂ ਦੇ ਪਿੱਛੇ ਖੜਦਾ ਸੀ ਤਾਂ ਉਹਦੇ ਵਿੱਚ ਕੁਛ ਗੱਲਬਾਤ ਹੀ ਹੋਰ ਹੁੰਦੀ ਸੀ। ਕੁਛ ਟਾਈਮ ਬਰਾੜ ਸਾਹਿਬ ਆਪਾਂ ਜਾਂ ਢਾਡੀ ਵੀ ਉਹਨਾਂ ਨੇ ਜਥੇ 'ਚ ਗਾਇਆ, ਢਾਡੀ ਜਥਾ ਬਣਾ ਕੇ, ਉਦੋਂ ਵੀ ਤੁਸੀਂ ਗਾਉਂਦੇ ਦੇਖਿਆ ਉਹਨਾਂ ਨੂੰ? ਹਾਂਜੀ, ਉਸ ਸਮੇਂ ਵੀ ਬਰਨਾਲੇ ਵਾਲੀਆਂ ਬੀਬੀਆਂ, ਛੋਟੀਆਂ ਛੋਟੀਆਂ ਬੱਚੀਆਂ ਸੀ ਅਤੇ ਪਰ ਉਹਨਾਂ ਦਾ ਗਾਉਣ ਵੀ ਅਸਮਾਨ ਨੂੰ ਛੂੰਹਦਾ ਸੀ। ਇਹ
ਕਿਵੇਂ ਹੀਰਾ ਪਰਖਦੇ ਸੀ ਅਤੇ ਕਿਸ ਤਰ੍ਹਾਂ ਉਹ ਲੈ ਕੇ ਆਉਂਦੇ ਸੀ। ਉਸ ਸਮੇਂ ਵੀ ਬਹੁਤ ਚੰਗਾ ਜਥਾ ਚੱਲਿਆ ਜੀ। ਹੋਰ ਵੀ ਬਹੁਤ ਜੋੜੀਆਂ ਨੇ ਆਇਆ, ਉਹਨਾਂ ਬਾਰੇ ਵੀ ਕੁਛ ਜਾਣਦੇ ਹੋ ਤੁਸੀਂ? ਉਹਨਾਂ ਬਾਰੇ ਜਾਣਦੇ ਹਾਂ ਜੀ, ਸੁਣਿਆ ਬਹੁਤ, ਬਰਾੜ ਸਾਹਿਬ ਤੋਂ ਨਾਮ ਵੀ ਬਹੁਤ ਸੁਣੇ, ਪਰ ਅੱਖਾਂ ਦਾ ਨਾਲ ਤਾਂ ਅਸੀਂ ਜਿੱਥੋਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨੂੰ ਦੇਖਿਆ, ਅਤੇ ਬਾਕੀ ਹੁਣ ਤੁਸੀਂ ਯੂਟਿਊਬ ਰਾਹੀਂ ਫੇਸਬੁੱਕ ਰਾਹੀਂ ਕਿੰਨੇ ਜਥਿਆਂ ਨੇ ਕਵਿਤਾ ਗਾ ਕੇ ਬਰਾੜ ਸਾਹਿਬ ਬਾਰੇ ਪਾਈਆਂ, ਉਹਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਨਾਂ ਆਉਂਦੇ ਆ ਵੀ ਕਿਹੜੇ ਕਿਹੜੇ ਕਵੀਸ਼ਰ ਪਹਿਲਾਂ ਬਰਾੜ ਸਾਹਿਬ ਨਾਲ ਗਾ ਗਏ, ਉਹਨਾਂ ਨੂੰ ਤੁਸੀਂ ਉਹਨਾਂ ਰਾਹੀਂ ਸੁਣ ਸਕਦੇ ਹੋ ਜੀ। ਉਹ ਬਰਾੜ ਸਾਹਿਬ ਦੇ ਜਾਣ ਮਗਰੋਂ ਜਿਹੜਾ ਬਰਾੜ ਸਾਹਿਬ ਦਾ ਜੱਥਾ ਫਿਰ ਉੱਥੇ ਬੰਦ ਹੋ ਗਿਆ ਕੰਮ, ਜਾਂ ਹੁਣ ਜੱਥਾ ਚੱਲ ਰਿਹਾ ਉਹਨਾਂ ਦਾ? ਉਹ ਜੱਥਾ ਬੰਦ ਨਹੀਂ ਹੋਇਆ ਜੀ ਜੀ, ਉਹ ਭਾਈ ਰਾਜ ਸਿੰਘ ਬਰਾੜ ਅਤੇ ਸ਼ਾਮ ਜੀ ਇਹਨਾਂ ਦੇ ਨਾਲ ਵੀ ਅਤੇ ਉਹ ਪਿਆਰ ਸੀ ਜਿਵੇਂ ਬਰਾੜ ਸਾਹਿਬ ਨਾਲ ਸੀ ਜੀ। ਉਹ ਤੋਂ ਬਾਅਦ ਫਿਰ ਅਸੀਂ ਇਹ ਵਿਚਾਰ ਬਣਾਈ ਵੀ ਇਹ ਜੱਥੇ ਦਾ ਕੀ ਕੀਤਾ ਜਾਵੇ ਜੀ, ਇਹਨਾਂ ਦੇ ਕਾਬਲ ਕੋਈ ਇਹਨਾਂ ਨੂੰ ਬੰਦਾ ਦਿੱਤਾ ਜਾਵੇ ਜਿਹੜਾ ਕਿ ਇਹਨਾਂ ਦਾ ਮਤਲਬ ਅਗਵਾਈ ਕਰੇ ਜੀ ਜੀ। ਤਾਂ ਉਸ ਤੋਂ ਫਿਰ ਸਾਡੇ ਵਿਚਾਰ ਦੇ ਵਿੱਚ ਆਇਆ ਵੀ ਇਹ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਮਾਣੂਕੇ ਵਿਦਵਾਨ ਵੀ ਹੈ, ਗਿਆਨੀ ਵੀ ਹੈ, ਹਰ ਇੱਕ ਪੱਖ ਤੋਂ ਕਮਿਸ਼ਰੀ ਸਟੇਜ ਨੂੰ ਸਾਂਭਣ ਵਾਲੇ ਆ, ਅਤੇ ਉਹ ਜੱਥਾ ਫਿਰ ਇਹਨਾਂ ਨੂੰ ਸਮਰਪਿਤ ਕੀਤਾ ਗਿਆ ਜੀ। ਉਹ ਅੱਜ ਵੀ ਜੱਥਾ ਚੱਲ ਰਿਹਾ ਜੀ। ਉਹ ਬਰਾੜ ਸਾਹਿਬ ਦੇ ਸਿਖਰ ਤੁਸੀਂ ਫਿਰ ਤੁਸੀਂ ਉਹਨਾਂ ਨਾਲ ਉਹਨਾਂ ਦੇ ਜੱਥਾ ਉਹਨਾਂ ਕਾਇਮ ਕਰਤਾ? ਉਹ ਜੀ ਜਾਗਰ ਸਿੰਘ ਲੋਪੋ ਦਾ ਚੇਲਾ, ਸਰਦਾਰ ਬਰਾੜ ਸਾਹਿਬ ਦਾ ਉਹ ਪੋਤਾ ਚੇਲਾ ਹੈ ਜੀ, ਕੁਲਵੰਤ ਸਿੰਘ ਗਿਆਨੀ। ਉਹ ਮਤਲਬ ਚੇਲਿਆਂ ਨਾਲੋਂ ਵੀ ਵੱਧ ਬਰਾੜ ਸਾਹਿਬ ਦਾ ਸਤਿਕਾਰ ਅੰਦਰੋਂ ਕਰ ਰਿਹਾ ਜੀ, ਇਸ ਕਰਕੇ ਅਸੀਂ ਇਹਨੂੰ ਜੱਥੇ ਦੇ ਵਿੱਚ ਸਿਲੈਕਟ ਕੀਤਾ ਜੀ। ਜਿਵੇਂ ਲਾ ਲਈਏ ਵੀ ਸੰਪਰਦਾਇ ਲੋਪੋ ਲੋਪੋ ਦਰਬਾਰ ਸਾਹਿਬ ਦਾ ਸਰਮੌਰ ਜੱਥਾ ਗਿਆਨੀ ਗੁਰੂ ਨਾਨਕ ਸਿੰਘ ਜੀ ਬਰਾੜ ਸੀ, ਕੀ ਗਿਆਨੀ ਕੁਲਵੰਤ ਸਿੰਘ ਜੀ ਨੂੰ ਮਹਾਂਪੁਰਖਾਂ ਨੇ ਉੱਥੇ ਪ੍ਰਵਾਨਗੀ ਦਿੱਤੀ ਵੀ ਬੋਲਣ ਵਾਸਤੇ ਸਟੇਜ ਤੇ? ਗਿਆਨੀ ਗੁਰੂ ਨਾਨਕ ਸਿੰਘ ਬਰਾੜ ਦੇ ਸੱਚਖੰਡ ਜਾਣ ਤੋਂ ਬਾਅਦ ਜਿਹੜਾ ਕੁਲਵੰਤ ਸਿੰਘ ਦੇ ਨਾਲ ਅਸੀਂ ਦੋਵੇਂ ਭਰਾ ਤੇ ਬਰਾੜ ਰਾਜ ਸਿੰਘ ਸ਼ਾਮ ਸਿੰਘ ਇਹਨਾਂ ਨੂੰ ਲੈ ਕੇ ਸੰਗਤ ਦੇ ਰੂਪ ਵਿੱਚ ਅਸੀਂ ਲੋਪੋ ਮਤਲਬ ਪਹੁੰਚੇ। ਸਾਡੇ ਨਾਲ ਗੁਰਜੀਵਨ ਸਿੰਘ ਸਰੋਤ ਵੀ ਸੀ ਜੀ। ਅਸੀਂ ਲੋਪੋ ਜਾ ਕੇ ਬੇਨਤੀ ਕੀਤੀ ਮਹਾਂਪੁਰਸ਼ਾਂ ਨੂੰ ਵੀ ਇਹਨੂੰ ਬਰਾੜ ਸਾਹਿਬ ਦੀ ਜਗ੍ਹਾ ਤੇ ਮਤਲਬ ਕਿ ਟਾਈਮ ਦਿੱਤਾ ਜਾਵੇ, ਉਹਨਾਂ ਨੇ ਸਵੀਕਾਰ ਕਰ ਲਿਆ ਇਹ ਜੀ। ਕੁਲਵੰਤ ਸਿੰਘ ਦੇ ਦਿਲ ਦੀ ਮੰਗ ਵੀ ਸੀ ਵੀ ਕਿਤੇ ਟਾਈਮ ਮਿਲੇ ਤਾਂ ਮੇਰੇ 'ਤੇ ਮਿਹਰ ਹੋਵੇ, ਮੈਨੂੰ ਆਪੇ ਟਾਈਮ ਮਿਲੇ, ਤਾਂ ਉਹ ਪਰਮਾਤਮਾ ਨੇ ਸਮਾਂ ਬਣਾਤਾ ਜੀ, ਉਹਨਾਂ ਨੇ ਸਵੀਕਾਰ ਕਰ ਲਿਆ। ਉੱਥੇ ਪਹੁੰਚਣ 'ਤੇ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਇਹ ਕਿਹਾ ਵੀ ਸਾਨੂੰ ਇੱਥੇ ਖੜ੍ਹ ਕੇ ਤੁਸੀਂ ਕਵਿਤਾ ਗਾ ਕੇ ਦਿਖਾਓ ਜੀ। ਇਹਨਾਂ ਨੇ ਕਵਿਤਾ ਗਾਈ, ਕਵਿਤਾ ਗਾਉਣ ਤੋਂ ਬਾਅਦ ਜੀ ਉਹ ਕਹਿੰਦੇ ਵੀ ਫਿਰ ਆਪਾਂ ਖੁਸ਼ ਮਹਾਂਪੁਰਸ਼ ਇੰਨੇ ਹੋਏ ਕਿ ਬਰਾੜ ਸਾਹਿਬ ਵਾਲਾ ਟਾਈਮ ਹੀ ਇਹਨਾਂ ਨੂੰ ਦਿੱਤਾ ਜੀ, ਉਸ ਟਾਈਮ 'ਤੇ ਅੱਜ ਇਹ ਸੇਵਾ ਨਿਭਾ ਰਹੇ ਆ ਜੀ। ਵੀ ਜਿਹੜੇ ਬਰਾੜ ਸਾਹਿਬ ਦੇ ਇਤਿਹਾਸ ਨੇ ਹਾਂਜੀ, ਤੁਹਾਨੂੰ ਸਾਰਿਆਂ ਨਾਲੋਂ ਵੱਧ ਯਾਦ ਨੇ ਹਾਂਜੀ, ਤੁਸੀਂ ਉਹਨਾਂ ਦੀ ਕਵਿਤਾ ਤੁਹਾਡੇ ਬਹੁਤ ਜ਼ਿਆਦਾ ਯਾਦ ਹੈ ਵੀ ਕਿਹੜੇ ਕਿਹੜੇ ਇਤਿਹਾਸ ਹੈ ਬਰਾੜ ਸਾਹਿਬ ਨੇ ਜਿਹੜੇ ਲਿਖੇ ਨੇ ਉਹ ਸਾਨੂੰ ਜ਼ਰੂਰ ਦੱਸੋ। ਬਰਾੜ ਸਾਹਿਬ ਨੇ ਜਿੱਥੋਂ ਤੱਕ ਇਤਿਹਾਸਾਂ ਦੀ ਗੱਲ ਕਰੀਏ ਜੀ, ਜੀ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਤੋਂ ਲਾ ਕੇ ਦਸਵੇਂ ਪਾਤਸ਼ਾਹ ਤੱਕ ਇਤਿਹਾਸ ਲਿਖੇ ਜੀ, ਸਾਰੇ ਗੁਰੂਆਂ ਦੇ ਇਤਿਹਾਸ ਲਿਖੇ ਜੀ। ਉਹਨਾਂ ਨੇ ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੱਦੀ ਦੇਣ ਤੱਕ ਦਾ ਜ਼ਿਕਰ ਵੀ ਆਪਦੀ ਕਵਿਤਾ ਦੇ ਵਿੱਚ ਲਿਖਿਆ ਜੀ। ਇੱਥੋਂ ਤੱਕ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਚਾਰ ਲਾਵਾਂ ਜੀ, ਉਹ ਚਾਰ ਲਾਵਾਂ ਸਾਨੂੰ ਜ਼ਿੰਦਗੀ ਦੇ ਪੜਾਅ ਕਿਵੇਂ ਕਿਵੇਂ ਦੱਸਦੀਆਂ, ਉਹਨਾਂ ਨੇ ਉਹਦੇ ਬਾਰੇ ਹੀ ਕਵਿਤਾ ਲਿਖੀ। ਉਹਨਾਂ ਨੇ ਸਿੱਖ ਇਤਿਹਾਸ ਬਹੁਤ ਲਿਖੇ ਜੀ, ਇੰਨੇ ਤਾਂ ਯਾਦ ਹੋਣੇ ਮੁਸ਼ਕਿਲ ਆ, ਜਿੱਥੋਂ ਤੱਕ ਯਾਦ ਆ ਉਹ ਤੁਹਾਨੂੰ ਮੈਂ ਦੱਸਦਾ ਵੀ ਜਿੰਨੇ ਕਿ ਮੇਰੇ ਯਾਦ ਆ ਲਿਖੇ ਜੀ, ਜਿਵੇਂ ਹਰੀ ਸਿੰਘ ਨਲੂਆ ਜੀ, ਬੰਦਾ ਸਿੰਘ ਬਹਾਦਰ ਤੇ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਯੋਧਿਆਂ ਦੇ ਇਤਿਹਾਸ ਵੀ ਉਹਨਾਂ ਨੇ ਗਾਏ ਲਿਖੇ, ਅਤੇ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਵੀ ਦਸੇ ਪਾਤਸ਼ਾਹਾਂ ਦੇ ਇਤਿਹਾਸ ਵੀ ਲਿਖੇ, ਇਕੱਲੇ ਸਨਾਤਨ ਧਰਮ ਦੇ ਨਹੀਂ, ਉਹਨੇ ਸਿੱਖ ਇਤਿਹਾਸ ਵੀ ਬਹੁਤ ਜ਼ਿਆਦਾ ਲਿਖੇ ਜਿਹੜੇ ਕਿ ਅੱਜ ਤੱਕ ਪੰਜਾਬ ਦੇ ਵਿੱਚ ਬਹੁਤ ਕਵੀਸ਼ਰ ਗਾ ਰਹੇ ਆ। ਵਿਅਕਤੀ ਤਾਂ ਤੁਸੀਂ ਬਹੁਤ ਸੀਮਤ ਜੇ ਇਕੱਠ ਦੇ ਵਿੱਚ, ਸੀਮਤ ਜੇ ਦਾਇਰੇ 'ਚ ਰਹਿ ਕੇ ਥੋੜ੍ਹੇ ਜਿਹੇ ਕੁਛ ਚੇਲੇ ਨੇ, ਕੁਛ ਪਿਆਰੇ ਦੀ ਸੰਗਤ ਬਰਸੀ ਮਨਾ ਰਹੇ ਹੋ, ਵੀ ਇਹ ਕਿ ਅਗਲੇ ਸਾਲ ਫਿਰ ਕਿਸ ਤਰ੍ਹਾਂ ਬਰਸੀ ਦਾ ਪ੍ਰੋਗਰਾਮ ਹੋਊਗਾ ਤੁਹਾਡਾ? ਸਭ ਤੋਂ ਪਹਿਲਾਂ ਤਾਂ ਜੀ ਅਕਾਲ ਪੁਰਖ ਅੱਗੇ ਬੇਨਤੀ ਹੈ ਵੀ ਜਿਹੜਾ ਇਹ ਸੰਸਾਰ ਭਰ 'ਤੇ ਕਰੋਨਾ ਮਹਾਂਮਾਰੀ ਫੈਲ ਚੁੱਕੀ ਹੈ ਵੀ ਇਹਦੇ ਨਾਲ ਜਿਹੜਾ ਸਾਡਾ ਨੁਕਸਾਨ ਹੋਇਆ, ਪਰਮਾਤਮਾ ਇਹ ਤੋਂ ਨਜਾਤ ਦਵਾਵੇ, ਇਸ ਨੂੰ ਖਤਮ ਕਰੇ, ਆਉਣ ਵਾਲਾ ਜਿਹੜਾ ਸਮਾਂ ਸਾਡੇ ਸਭ ਦੇ ਲਈ ਖੁਸ਼ੀਆਂ ਭਰਿਆ ਆਵੇ, ਸਾਰੇ ਸੁਖੀ ਵਸਣ, ਅਤੇ ਅਸੀਂ ਇਸ ਬਰਸੀ ਨੂੰ ਪੂਰੀ ਚੜ੍ਹਦੀ ਕਲਾ ਦੇ ਸਮਾਗਮ ਦੇ ਵਿੱਚ ਆਉਂਦੇ ਸਾਲ ਨੂੰ ਮਨਾਵਾਂਗੇ, ਅਤੇ ਤਾਂ ਜੋ ਸਰਦਾਰ ਬਰਾੜ ਸਾਹਿਬ ਦੀ ਜਿਹੜੀ ਯਾਦ ਹੈ ਉਹ ਤਾਜ਼ੀ ਰਹੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਜੋ ਬਰਾੜ ਸਾਹਿਬ ਦੀਆਂ ਗੱਲਾਂ ਸਾਡੇ ਨਾਲ ਉਹਨਾਂ ਦੀਆਂ ਯਾਦਾਂ ਸਾਂਝੀਆਂ ਕਰੀਆਂ ਨੇ, ਸਮੁੱਚੇ ਹੀ ਆਏ ਹੋਏ ਜਥਿਆਂ ਦਾ ਔਰ ਸੰਗਤ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ, ਤੁਸੀਂ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ। ਅਖੀਰ 'ਚ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।